ਉਹਨੂੰ ਮਿਲ ਗਈ ਮੌਜ ਫਕੀਰਾਂ ਦੀ ਨੇ ਜਦੋਂ ਦਾ ਤੈਨੂੰ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ ਤੇ ਸਾਡੇ ਤੋਂ ਬਚੇ ਹੋਵੋਗੇ ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਘੈਂਟ ਇਫੈਕਟ ਮਿਲੂਗਾ ਜਿਹੜਾ ਕਿ ਸਟਾਰਟਿੰਗ ਵਿੱਚ ਵੇਖ ਹੀ ਲਿਆ ਹੋਣਾਗਾ ਤੇ ਇਸ ਤਰ੍ਹਾਂ ਦੀ ਵੀਡੀਓ ਤੇ ਆਪਾਂ ਇਫੈਕਟ ਲਾਉਣਾ ਕਿਵੇਂ ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ ਤੇ ਸਾਰਿਆਂ ਤੋਂ ਪਹਿਲਾਂ ਇਸ ਤਰ੍ਹਾਂ ਦੀ ਵੀਡੀਓ ਬਣਾਉਣ ਲਈ ਆਪਾਂ ਸਾਰਿਆਂ ਤੋਂ ਪਹਿਲਾਂ ਇੱਥੇ ਕਾਈਨਮਾਸਟਰ ਐਪਲੀਕੇਸ਼ਨ ਖੋਲ ਲੈਣਾਗਾ। ਹਾਂਜੀ ਕਾਈਨਮਾਸਟਰ ਐਪਲੀਕੇਸ਼ਨ ਖੋਲ੍ਹਣ ਤੋਂ ਬਾਅਦ ਤੁਸੀਂ ਤੇ ਕ੍ਰੀਏਟ ਨਿਊ ਤੇ ਟੱਚ ਕਰਨਾ ਤੇ ਕ੍ਰੀਏਟ ਨਿਊ ਤੇ ਟੱਚ ਕਰਨ ਤੋਂ ਬਾਅਦ ਇੱਕ 9x16 ਵਾਲਾ ਸਾਈਜ਼ ਹੋਊਗਾ ਉਹ ਸਿਲੈਕਟ ਕਰ ਲੈਣਾਗਾ ਤੇ ਫਿਰ ਆਪਾਂ ਇੱਥੇ ਆਪਦੀ ਕੋਈ ਫੋਟੋ ਲੈ ਕੇ ਆਉਣੀ ਆ ਆਪਦੀ ਨਹੀਂ ਆਪਾਂ ਕਿਸ ਦੀ ਲੈ ਕੇ ਆਉਣੀ ਆ ਫੋਟੋ ਤੇ ਹੁਣ ਆਪਾਂ ਨੂੰ ਇੱਥੇ ਹੈਲੋ ਵਾਲੇ ਦੀ ਮਿਲ ਗਈ ਤੇ ਆਪਾਂ ਲੈ ਲਈ ਫੋਟੋ ਤੇ ਫਿਰ ਹੁਣ ਆਪਾਂ ਫੋਟੋ ਜਿਹੜੀ ਲੈ ਕੇ ਆਂਦੀ ਇਹਦਾ ਆਪਾਂ ਸਾਈਜ਼ ਸੈੱਟ ਕਰਨਾ ਹੁਣ ਤੇ ਇਕੁਅਲ ਤੇ ਟੱਚ ਕਰਕੇ ਤੇ ਆਪਾਂ ਫੋਟੋ ਦਾ ਸਾਈਜ਼ ਵਧਾ ਲੈਣਾ ਹੁਣ ਤੇ ਇੰਨਾ ਸਾਈਜ਼ ਰੱਖ ਲੈਂਦੇ ਆਪਾਂ ਤੇ ਇਹ ਆਪੇ HD ਹੋ ਜੂਗੀ। ਹਾਂਜੀ ਥੋੜੀ ਬਲਰ ਸੀਗੀ ਸਟਾਰਟਿੰਗ ਵਿੱਚ ਤੇ ਹੁਣ ਆਪਾਂ ਇਹਦਾ ਸਾਈਜ਼ ਵਧਾ ਲੈਣਾ 30 ਸਕਿੰਟ ਤੱਕ ਇਹਨੂੰ ਘੱਟ ਕਰ ਦੇਣਾ 30 ਸਕਿੰਟ ਤੱਕ ਆਪਾਂ ਸਾਈਜ਼ ਵਧਾ ਲੈਂਦੇ ਆ ਤੇ ਹਾਂਜੀ ਬਹੁਤ ਆ ਤੇ ਫਿਰ ਜਾਣਾ ਆਪਾਂ ਸਟਾਰਟਿੰਗ ਦੇ ਵਿੱਚ ਤੇ ਫਿਰ ਜਾਣਾ ਇੱਥੇ ਲੇਅਰ ਦੇ ਵਿੱਚ ਮੀਡੀਆ ਦੇ ਵਿੱਚ ਤੇ ਆਪਾਂ ਜਾਣਾ ਇਮੇਜਸ ਦੇ ਵਿੱਚ ਤੇ ਇੱਕ ਇੱਥੇ ਬਲੈਕ ਇਮੇਜ ਹੋਊਗੀ ਉਹ ਆਪਾਂ ਸਿਲੈਕਟ ਕਰ ਲੈਣੀ ਆ ਤੇ ਮੁੜ ਕੇ ਆਪਾਂ ਇਹਦਾ ਵੀ ਸਾਈਜ਼ ਵਧਾ ਲੈਣਾ ਹੁਣ ਤੇ ਸਾਈਜ਼ ਵਧਾਉਣ ਤੋਂ ਬਾਅਦ ਆਪਾਂ ਇਹਦੀ ਵੀ ਲੈਂਥ ਵਧਾ ਦੇਣੀ ਆ ਹੁਣ ਤੇ ਲੈਂਥ ਵਧਾਉਣ ਤੋਂ ਬਾਅਦ ਆਪਾਂ ਇਹਨੂੰ ਤਾਂ ਸਕਰੋਲ ਕਰਦੇ ਹਾਂ ਤੇ ਅਲਫਾ ਪੇਸਟ ਦੇ ਵਿੱਚ ਜਾਣਾ ਗਾ ਤੇ ਇਹ ਆਪਾਂ ਥੋੜੀ ਜਿਹੀ ਘੱਟ ਕਰ ਦੇਣੀ ਆ ਵੀ ਜਿੰਨੀ ਕੁ ਆਪਾਂ ਨੂੰ ਫੋਟੋ ਦਿਖੇ। ਹਾਂਜੀ ਉਨੀ ਕੁ ਘੱਟ ਕਰ ਦੇਣੀ ਆ ਵੀ ਜਿੱਥੇ ਜੇ ਆਪਾਂ ਮਾੜੀ ਜਿਹੀ ਫੋਟੋ ਦਿਖੇ ਹਾਂਜੀ ਇੰਨੀ ਕੁ ਬਹੁਤ ਆ ਤੇ ਥੋੜੀ ਜਿਹੀ ਹੋਰ ਘੱਟ ਕਰ ਦਿੰਦੇ ਆ ਉਹ ਪਤਾ ਵੀ ਲੱਗ ਜੇ ਕੌਣ ਫੋਟੋ ਦੇ ਵਿੱਚ ਤੇ ਫਿਰ ਆਪਾਂ ਲੇਅਰ ਦੇ ਵਿੱਚ ਜਾਣਾ ਹੁਣ ਤੇ ਆਪਾਂ ਇੱਥੇ ਹੁਣ ਇੱਕ ਸਟੇਟਸ ਵਾਲੀ ਵੀਡੀਓ ਲੈ ਕੇ ਆਉਣੀ ਹੈ ਬਲੈਕ ਸਕਰੀਨ ਸਟੇਟਸ ਵਾਲੀ ਤੇ ਉਹਦੇ ਲਈ ਜਾਣਾ ਆਪਾਂ ਲੇਅਰ ਦੇ ਵਿੱਚ ਮਿਡ ਦੇ ਵਿੱਚ ਤੇ ਮਿਡ ਦੇ ਵਿੱਚ ਜਾਣ ਤੋਂ ਬਾਅਦ ਸਨੈਪਚੈਟ ਦੇ ਵਿੱਚ ਇੱਕ ਮੇਰੇ ਕੋਲ ਇੱਕ ਬਾਈ ਦੇ ਗਾਣੇ ਦੀ ਵੀਡੀਓ ਹੋਊਗੀ ਤੇ ਉਹ ਆਪਾਂ ਸਿਲੈਕਟ ਕਰ ਲੈਣੇ ਇੱਥੇ ਹੈਲੋ ਸੌਂਗ ਦੀ ਵੀਡੀਓ ਆ ਤੇ ਇਹ ਪਤਾ ਨਹੀਂ ਕਿਹੜੇ ਬਾਈ ਨੇ ਵੀਡੀਓ ਬਣਾਈ ਆ ਤੇ ਦੀਪ ਸਾਹਿਬ ਬਾਈ ਨੇ ਵੀਡੀਓ ਬਣਾਈ ਹੈ ਤੇ ਬਾਈ ਦਾ ਬਹੁਤ ਧੰਨਵਾਦ ਆਪਾਂ ਬਾਈ ਦੀ ਲੈ ਰਹੇ ਹਾਂ ਵੀਡੀਓ ਯੂਜ਼ ਕਰ ਰਹੇ ਹਾਂ ਤੇ ਫਿਰ ਆਪਾਂ ਹੁਣ ਇੱਥੇ ਤਾਂ ਉਹਨੂੰ ਸ਼ੁਰੂ ਕਰਦੇ ਹਾਂ ਤੇ ਜਾਣਾ ਆਪਾਂ ਬਲੈਂਡਿੰਗ ਵਾਲੇ ਆਪਸ਼ਨ ਦੇ ਵਿੱਚ ਤੇ ਬਲੈਂਡਿੰਗ ਵਾਲੇ ਆਪਸ਼ਨ ਦੇ ਵਿੱਚ ਜਾਣ ਤੋਂ ਬਾਅਦ ਇਹ ਆਪਾਂ ਸਕਰੀਨ ਵਾਲਾ ਇੱਕ ਆਪਸ਼ਨ ਹੋਊਗਾ ਆਪਾਂ ਉਹ 'ਤੇ ਟੱਚ ਕਰ ਲੈਣਾ ਗਾ ਤੇ ਥੋੜ੍ਹਾ ਜਿਹਾ ਆਪਾਂ ਸਾਈਜ਼ ਵਧਾ ਲੈਣਾ ਵੀਡੀਓ ਦਾ ਤੇ ਇਹਨੂੰ ਆਪਾਂ ਇੱਥੇ 'ਚ ਕਰਕੇ ਲਾ ਦਿੰਦੇ ਹਾਂ ਹੁਣ ਤੇ ਮੁੜ ਕੇ ਆਪਾਂ ਜਾਣਾ ਗਾ ਇੱਥੇ ਕਲਰ ਐਡਜਸਟਮੈਂਟ ਦੇ ਵਿੱਚ ਤੇ ਜਿਹੜੀ ਵੀ ਐਡਜਸਟਮੈਂਟ ਹੋਊਗੀ ਉਹ ਤੁਸੀਂ ਆਪਦੇ ਹਿਸਾਬ ਨਾਲ ਵੇਖ ਲਓ ਕਿਵੇਂ ਰੱਖਣੀ ਆ ਤਾਂ ਇੰਨੀ ਕੁ ਐਡਜਸਟਮੈਂਟ ਇੱਧਰ ਬਹੁਤ ਆ ਤੇ ਬਾਕੀ ਹਾਈਲਾਈਟ ਆਪਦੇ ਹਿਸਾਬ ਨਾਲ ਵੇਖ ਲਓ ਕਿਵੇਂ ਕੀ ਕਰਨਾ ਗਾ ਜੇ ਥੋੜ੍ਹਾ ਬਰੀਕੀ ਟਾਈਮ ਲੱਗਦਾ ਹੁੰਦਾ ਉਹ ਬਰੀਕੀ ਟਾਈਮ ਨਹੀਂ ਲੱਗਦਾ ਬਰੀਕੀ ਕੰਮ ਹੁੰਦਾ ਟਾਈਮ ਵੱਧ ਲੱਗਦਾ ਹੁੰਦਾ ਗਾ ਤੇ ਕੋਈ ਚੱਕਰ ਨਹੀਂ ਇਹਨੂੰ ਛੱਡੋ ਹੁਣ ਤੁਸੀਂ ਤੇ ਆਪਾਂ ਗੱਲਬਾਤ ਕਰਦੇ ਹਾਂ ਇਫੈਕਟ ਬਾਰੇ ਤੇ ਮੈਂ ਜਿਹੜਾ ਵੀ ਇੱਥੇ ਇਫੈਕਟ ਯੂਜ਼ ਕਰੂੰਗਾ ਤੁਹਾਨੂੰ ਉਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ ਤੁਸੀਂ ਉੱਥੋਂ ਇਫੈਕਟ ਡਾਊਨਲੋਡ ਕਰ ਸਕਦੇ ਹੋ ਤੇ ਕੋਈ ਵੀ ਪਾਸਵਰਡ ਨਹੀਂ ਲੱਗਾ ਹੋਣਾ ਕਿਉਂਕਿ ਜ਼ਿਆਦਾ ਜਿਹੜੇ ਯੂਟਿਊਬਰਸ ਹੁੰਦੇ ਆ ਉਹ ਇਫੈਕਟ ਨੂੰ ਪਾਸਵਰਡ ਲਾ ਲੈਂਦੇ ਹੁੰਦੇ ਆ ਤੇ ਹੁਣ ਆਪਾਂ ਇੱਥੇ ਸੈਂਪਲ ਲੇਅਰ ਦੇ ਵਿੱਚ ਜਾਣਾ ਤੇ ਮਿਡ ਦੇ ਵਿੱਚ ਜਾਣਾ ਤੇ ਮੈਂ ਇਹਨੂੰ ਤਾਂ ਉਹਨੂੰ ਸਕਰੋਲ ਕਰਦਾ ਤੇ ਇੱਕ ਇੱਥੇ ਮੇਰੇ ਕੋਲ ਇਫੈਕਟ ਪਿਆ ਹੋਊਗਾ ਮੈਂ ਕਿਸੇ ਚੈਨਲ ਤੋਂ ਡਾਊਨਲੋਡ ਕੀਤਾ ਸੀਗਾ ਤੇ ਬਾਈ ਦਾ ਪਾਸਵਰਡ ਲਾਇਆ ਸੀਗਾ ਖਤਰਨਾਕ ਜਿਹਾ ਤੇ ਜੇ ਤੁਸੀਂ ਇਹ ਸਮੋਕ ਜੀ ਲੈਣੀ ਹੋਈ ਤਾਂ ਮਤਲਬ ਜੇ ਵੀਡੀਓ ਤੁਸੀਂ ਸਮੋਕ ਵੀਡੀਓ 'ਚ ਲੈਣੀ ਹੋਈ ਤਾਂ ਇਹਨੂੰ ਇਹ ਰੱਖ ਲਓ ਨਹੀਂ ਇਹਨੂੰ ਛੱਡੋ ਸਾਈਜ਼ ਵਧਾ ਲਓ ਤੁਸੀਂ ਇਹਦਾ ਤੇ ਫਿਰ ਇੱਕ ਆਪਾਂ ਸਾਊਂਡ ਦੇ ਵਿੱਚ ਜਾਣਾ ਤੇ ਜਿਹੜੀ ਸਾਊਂਡ ਹੋਊਗੀ ਉਹ ਆਪਾਂ ਕਰ ਦੇਣੀ ਆ ਬੰਦ ਤੇ ਫਿਰ ਆਪਾਂ ਜਾਣਾ ਬੈਕ ਤੇ ਬੈਕ ਜਾਣ ਤੋਂ ਬਾਅਦ ਹੁਣ ਆਪਾਂ ਇੱਥੇ ਜਾਣਾ ਬਲੈਂਡਿੰਗ ਵਾਲੇ ਆਪਸ਼ਨ ਦੇ ਵਿੱਚ ਤੇ ਇਹ ਆਪਾਂ ਕਰ ਲੈਣਾ ਸਕਰੀਨ ਤੇ ਸਕਰੀਨ ਕਰਨ ਤੋਂ ਬਾਅਦ ਆਪਾਂ ਜਾਣਾ ਬੈਕ ਤੇ ਆਪਾਂ ਓਕੇ 'ਤੇ ਟੱਚ ਕਰਦੇ ਹੁਣ ਤੇ ਫਿਰ ਇੱਕ ਜਿਹੜੀ ਆਪਣੀ ਬਲੈਕ ਸਕਰੀਨ ਸਟੇਟਸ ਵਾਲੀ ਵੀਡੀਓ ਸੀਗੀ ਆਪਾਂ ਇਹ 'ਤੇ ਟੱਚ ਕਰਨਾ ਤੇ 3 ਡੋਟ 'ਤੇ ਟੱਚ ਕਰਨਾ ਤੇ ਆਪਾਂ ਬ੍ਰਿੰਗ ਟੂ ਫਰੰਟ ਕਰ ਲੈਣਾ ਹੁਣ ਉੱਪਰ ਓਕੇ 'ਤੇ ਟੱਚ ਕਰਦੇ ਹੁਣ ਤੇ ਫਿਰ ਆਪਾਂ ਹੁਣ ਵੀਡੀਓ ਪਲੇ ਕਰਕੇ ਵੇਣੇ ਆ ਵੀ ਗੱਲਬਾਤ ਬਣੀ ਵੀ ਆ ਕਿ ਨਹੀਂ। ਹਾਂਜੀ ਤੇ ਜਿਹੜੀ ਇੱਕ ਫੋਟੋ ਸੀਗੀ ਆਪਾਂ ਇਹਦੀ ਕਲਰ ਐਡਜਸਟਮੈਂਟ ਨਹੀਂ ਸੈੱਟ ਕੀਤੀ ਜੇ ਤੁਸੀਂ ਸੈੱਟ ਕਰਨੀ ਹੋਈ ਤਾਂ ਕਰ ਲਿਓ ਕਲਰ ਐਡਜਸਟਮੈਂਟ ਹੋਰ ਤਾਂ ਮੈਨੂੰ ਸਾਰਿਆਂ ਦੇ ਹਾਲਾਤ ਪਤਾ ਹੀ ਹੈ ਤੇ ਜਿਹੜੀ ਵੀਡੀਓ ਵੇਖ ਰਹੇ ਮੈਨੂੰ ਪਤਾ ਹੀ ਹੈ ਕੀ ਹਾਲਾਤ ਹੈ ਕੀ ਚੱਲ ਰਿਹਾ ਸਾਰੇ ਦਿਮਾਗਾਂ 'ਤੇ ਤੇ ਫਿਰ ਆਪਾਂ ਇੱਥੇ ਹੁਣ ਉੱਪਰ ਓਕੇ 'ਤੇ ਟੱਚ ਕਰ ਦਿੰਦੇ ਹੁਣ ਤੇ ਓਕੇ 'ਤੇ ਟੱਚ ਕਰਨ ਤੋਂ ਬਾਅਦ ਹੁਣ ਮੈਂ ਤੁਹਾਨੂੰ ਕਹਿ ਰਿਹਾ ਫਿਰ ਵੀਡੀਓ ਪਲੇ ਕਰਕੇ ਦਿਖਾ ਦਿੰਦੇ ਹਾਂ ਤੇ ਹਾਂਜੀ ਹੁਣ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਵੀ ਆਪਣੀ ਵੀਡੀਓ ਕਿੰਨੀ ਘੈਂਟ ਲੱਗਦੀ ਆ ਕਾਪੀਰਾਈਟ ਨਾ ਆ ਜੇ ਆਪਾਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ ਹੁਣ ਬਾਈ ਸੋਰੀ ਕਿਆ ਪਤਾ ਤੇ ਹਾਂਜੀ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਵੀਡੀਓ ਚੰਗੀ ਲੱਗੀ ਕਿ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਤੇ ਜੇ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਤੇ ਜਿਹੜਾ ਮੈਂ ਇੱਥੇ ਇਫੈਕਟ ਯੂਜ਼ ਕੀਤਾ ਸੀਗਾ ਤੁਹਾਨੂੰ ਇਹਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਤੇ ਚਲੋ ਠੀਕ ਹੈ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।